हाँ जी, की हाल आ सारे वीरां दा? होर की बांदा करदा मेरे वीरो? कूतर कुआतर सैटा भी सारे घर परिवार ठीक है? लो बाबे, अज आप करते हैं कूतर की डी वार्मिंग। तो मैं कहा चलो नाल नाल एक वीडियो शूट करते थोड़े लिए, है ना। तो लो जी, इधर समान आप रेडी कर रखे लगभग, और कौले च पै गुड़ ते आ पै पानी मिनरल वाटर, है ना। तो बाकी सारा कुछ शेयर करा थोड़े ना भी आप साल से डी वायरिंग करते, है ना। बाकी चलो सारे भरावान का भी अड्डो अड्ड हों, है ना, कोई किड़े हिसाब से कोई कि दवाई लाइन कोई कि दवाई ला। बाकी जिमें आप ठीक लगता आप अपने हिसाब से, ठीक है, मतलब जिमें आप करते होंगे वो थोड़े ना भी शेयर करा, ठीक है, प्रॉपर बी। पहले तो लै लेना आप गुड़ इन्ना का, ठीक है बी। पानी पाली आप, मतलब भी कोई मिणती गिनती वाला हिसाब नहीं, कबूतर के हिसाब से पालियो भी। कबूतर 15-15 एम एल आ जाए, है ना, सारे 10-10 एम एल उस हिसाब से उन्ना पानी पा लो ये इन्ना बहुत गंद लगता है यार, ठीक है। तो गुड़ भी इन्ना बहुत है, वैसे ज्यादा ही थोड़ा जहा घट भी कर सकते हैं, है ना। बाकी थोड़ा दसी है ना भी कबूतर की गिनती के हिसाब से पालियो, अपने को 10-11 कबूतर, 10-11 कबूतर इन्ना पा दो, तो इन्ना पा लेना बच्चे पानी है, तो थोड़ा जहा होर पा दें घट घुट ना जाए इवें, इनू सवार के कर लियो मिक्स, ठीक है, घोल लेना। तो पहला यही देवे अपना दवाई लाने, तो पहला आ पानी देना, उस बाद दवाई लावे, सारा कुछ कर दें सुट नाल शेयर। तो बाकी आप सरिंज देख लिए पहले हैगी कि नहीं गी, मैनू ए लगता है भी सरिंज भी नहीं होनी अपने को, शायद नवी लियानी पेगी, नवी लियानी पेगी। सरिंज तो पई है, सरिंज तो पई है, पर बई पुरानी है यार, ठीक है, इतने टुटी टुटी पई है, देखो पिछली वारी वाली है, करके कम की है नहीं अपने, ठीक है, वो छड़ती है। तो चलो पहले मेडिकल तो जाके अपना सरिंज फड़ लेने, एक सरिंज तो एक ड्रॉपर भी चाहिए होगा। लो जी, आ गए मेडिकल से, फड़ते हैं सरिंज इतों छेती छेती, आप रुक जाओ भरावा, चलते हैं घर बस। लो जी, सरिंज फड़ लें दी, तो हम ड्रॉपर फड़ लें, आप हारमोन डॉक्टर को लिया भरा फड़ा यार, ये मिले ही नहीं गा उतों। तो तू की दवाई दी, कुकड़ा ढोलूंगा मेरे बाप, ड्रॉपर भी चक ली, सरिंज भी चक ली, तो हूँ कैमरामैन भी चक लीए, लै बार चला ही लैन यार, ये जगदीप मान वाला सूँ पता वालीबाल प्लेयर। भाई ड्रॉपर भी आ गया अपना, तो ठीक है, इन्हू धोन वाला है, दवाई दवुई दी यार कुकड़ा, तो यह मिलता नहीं भी मेडिकल तो, है ना, ए स्पैशली भी कला ड्रॉपर नहीं देंगे, पता नहीं की गल है भी दवाई दवाई ना ही आता होंगे गा। तो इधर 60 ml वाली नवी सरिंज भी लिया, आप बिल्कुल ब्रांड न्यू सीलबंद, ये दी है 40 rupees की बी आप, ठीक है, सही है सरिंज देखो ओके है। तो ये अगर पैप जी चढ़ा लगे आप, है ना, उधरों चक के चढ़ा लें, पार्टी आ करती अनबॉक्सिंग, लो देखो भाई है ना, नवी नवी छिलकती है, सही है ये डॉक्टर है मेरे वीरो, हवा कढ़नी चाहिए ओ भाई, ड्रॉपर ड्रूपर कर ले कैम, तो मुंडे इन माड़ा जहा धोला पाई बनाया तुम्हें, हाँ साफ कर दे पानी कढ़ दे, अपन अगली रबड़ जी चाहिए, कल रबड़ जी कढ़ लै दी बस हो गए। आ भी बी थोड़ा पता जो खट्टी जी होंगी आ बूहे लाने वाली, ये जो बोतल होंगे बस इन बहुत है, हाँ जिन्हें आप बोतल लगदा होंगे गा, तो उन्होंने वरती जाती है, उतो पट लेंगे होंगे है, मेरे बहुत लगने गा, मैं सामभ के रख लिया सी काफ़ी, उदो तेन फड़ी हूँ मुंडिया, तो गुड़ वाला पानी भी तैयार आ गया अपना, ठीक है। तो मैं पहले दसी ना वाला मुड़ा बारे कमेंट ना करो, ठीक है ना, वो कमेंट भैन है जो की गल है, जिन्हें देखा देख लो नहीं कोई चक्कर है, ठीक है, हाँ तो आप देखो बई, है ना, बाकी सारे चाहन वाले यह कोई गल नहीं, सारे लभ जू बई, बिच कुछ एक दो ही होंगे तुम्हें सुन नहीं पता, है ना, तो खराब करने वाले कोई चक्कर नहीं, बोली जान दे जो बोलते हैं, आज पर दिखाने भाई सच, जेड़े जेड़े कबूतर छड़न वाले है ना, तो सिर्फ उन्होंने ही दिने आप, ठीक है, जेड़े कबूतर बाई लाने आप। तो एक होर मेन गल सच, कबूतर भी पहला वेले होने चाहिए छोटे, ठीक है, कबूतर अंदर दाने नहीं होने चाहिए बिल्कुल भी, आ देख कबूतर खाली है जाना, कबूतर का पेटा खाली है, कल दाने टाइम नाल पाते थे, अब दवाई लानी थी, वह भी की कारण होगी सूँ दसा, बस मेन मुक्त की गल है भी कबूतर वेले होने चाहिए, अंदर दाने नहीं होने चाहिए कबूतर ने बिल्कुल भी, यार ये तो कला बंदा भी दे लेता कोई वही गल नहीं, चक्कर आया ना मुड़ के मैं
ਆਪਾਂ ਇਹਦੀ ਵੀਡੀਓ ਨਹੀਂ ਬਣਨੀ ਹੈ ਨਾ ਤਾਂ ਕਰਕੇ ਅਸੀਂ ਜਗਦੀਪ ਨੂੰ ਚੜਾਵਾ ਨਹੀਂ ਤਾਂ ਮੈਂ ਵੀ ਇਕੱਲਾ ਵੀ ਕਰ ਲੈਣਾ ਸਾਰੇ ਕੰਮ ਬਸ ਲਗਭਗ ਯਾਰ 10 ਤੋਂ ਵੱਧ ਹੀ ਦੇਵਾਂਗੇ 14 ਐਮ ਐਲ ਦੇਵਾਂਗੇ ਲਗਭਗ ਇਹਨਾਂ ਨੂੰ ਠੀਕ ਹੈ ਸਿੰਪਲ ਕੰਮ ਹੈ ਜਮਾ ਆਏ ਫੜਿਆ ਕਬੂਤਰ ਲੜਾਇਆ ਮੂੰਹ ਠੀਕ ਹੈ ਓਕੇ ਗਿਆ सारे कुत्र दे दी है ना वीडियो ज्यादा लंबी हुई जाती फिर बाद च दवाई लाने के करा है ना किन्ने कुत्र दे दी अपा तिना दे दी है मगर सात अठ रह गए लो बाबे गुड़ा वाला पानी देता आप सारे कबूतरां नूं ते इन्ना का वध गया सीगा इहनूं डोल दिंदे आपां किसे कम दा नहीं गा ते मुंडे टाइम की हो गया तां वी सही सी दस 8 मिंट रह गए 11 बजे च ते बस ठीक है हुण आपां लगभग 40 मिंट रुकांगे 11:30 बजे दवाई लाने कबूतरां नूं ठीक है हुण किन्ने हो गए 10:43 है 11:40 ते ला देंगे मैंने 11:30 बजे ला देंगे कोई चक्कर वाली गल चलो बाबे हुण करदे आं करा रेस्ट ते फोन च देना कोई समान पत्ता माड़ा मोटा सरीर कैम करके फिर ही लगा कबूतरां नूं दवाई चलो मेरे वीर हुण लाईए दवाई कबूतरां नूं बहुत टाइम हो गया बैठिआं नूं उधर मुंडे भी लै गए अपनी गद्दी चक के भोर च उत्थे लावांगे ते इधर एक साइड जी ते ला लैणो इधर जी करके छावें जी इहदा बैठण नूं चाहीदा आपां नूं तां वधिआ इत्थे नहीं फिर मैं दवाई लैणे चक तुसीं पिंजरा रखो इधर नूं मूंह कर दो चंगा इधर नूं मूंह कर दो पिंजरे का बार इधर नूं कर दो इत्थे रख दे कोले इहदे कोले लगण भाई देख ला माड़ा इत्थे इधर नूं मूंह कर दो इहदा मूंह जिहड़ा मूंह वाला पासे नूं जड़दा मूंह वाला पासा बाहर नूं होवे मैं दवाई चक लिया मैं एक मिनट दवाई कढ लिया भाई मैं छेती छेती आ वीडियो छोटी तो छोटी बनावांगे ज्यादा लंबी वीडियो नहीं करदे मुड़ के अपलोड करन जिहड़ा दिक्कत आउंदी है दवाई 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 भैया पे पेपरा जीन ते आए तो डॉक्टर प्लस भी पई होनी ते एक मिनट यार समान होर भी बहुत पिया होंगे ये कई यार ते चलो डॉक्टर प्लस बारे थोड़ी जानकारी बाद च देवे आप ठीक है वो इतने होनी है बिची कि फिरती होनी है दवाइया सारिया होंगे तो आप जहा लानी है लो मेरे वीरो हुण आपां पानी मिलदे आ ठीक है वी जिन्ने जिन्ने पानी की लोड़ है कबूतरां नूं ते एक कबूतर दा वी आपां 20 ml पानी पावांगे क्योंकि जे आपां वैसे तां तुहानूं मैं दस्सदा जे खंड जां गुड़ इहदे विच वी मिक्स हो जांदा हुणे ही है ना विच इहदा आह दवाई मिक्स हो जांदी है ते विच उह मिठा वी मिक्स हो जांदा पर आपां पहलां दित्ता पहलां देण दा कारण आया बई है ना जिहड़े कोई मलप हो जांदे कबूतरां दे ठीक है कीड़े हो जांदे उहनां दे पेट दे कीड़े मलप उहनां नूं कहिंदे आ तो कट्ठे हो जाएंगे पहला तो जो दवाई लई मुड़ के सौखे निकल जाएंगे छेती ठीक है वो तां करके आपां पहला 10-10 ml पानी देता वह मिठा पानी गुड़ वाला तो हुण आपां सिर्फ दवाई का पानी मिलदे आंगे तो एक कबूतर का 20 ml पानी लेना आपां ठीक है 20 ml के हिसाब से आपां 11 कबूतर का पानी लेना है हाँ जी इधर 60 ml हो गया 3 कबूतर का ਤਿੰਨ ਕਬੂਤਰਾਂ ਦਾ 60 ml ਤਿੰਨ ਕਬੂਤਰਾਂ 60 ml ਗਿਣੀ ਚਲੀ ਜਾਏਗਾ ਬਾਈ ਬੜੇ ਧਿਆਨ ਨਾਲ ਲਓ 40 ml 9 ਤੇ 10 ਤੇ 11 140 ਲਓ 11 ਕਬੂਤਰਾਂ ਦਾ ਪਾਣੀ ਪਾ ਲਿਆ ਆਪਾਂ 20 ml ਠੀਕ ਹੈ ਪੜ ਕੇ ਸੁਣਾ ਮੁੰਡਾ ਤੂੰ ਵੱਧ ਪੜਿਆ ਪੇਪਰਾ ਜੀਨ ਤੇ ਇਹਦੀ ਡੇਟ ਪਈ ਹੈ ਹਜੇ ਤੱਕ ਅਗਸਤ 2024 ਚ ਐਕਸਪਾਇਰ ਹੋਣੀ ਹੈ ਇਹ ਤੇ ਰੇਟ ਹੈਗਾ ਦਾ 44 ਰੁਪਏ ਲਿਖਿਆ ਹੈਗਾ पिछले साल लिया मुझे लगता याद नहीं गा पर हजे डेट पई है तो सही स्टोरेज पई पहले कहती सी तो यह बई एक कबूतर 4 बूंदा लग गया 11 कबूतर का किन्निया बूंदा बनगा कबूतर
ਤੇ 11 ਕਬੂਤਰਾਂ ਦਾ ਕਿੰਨਾ ਬੂੰਦਾ ਬਣਨਗਾ? 4 ਤੇ 40 ਤੇ 44 ਉਹਨਾਂ ਕਰ ਲਾ ਕੈਲਕੂਲੇਟਰ ਕਾ ਹੀ ਡਾਕੀ ਹੈ ਆਪਾਂ ਗਿਣ ਕੇ ਹੀ ਪਾ ਲੈਣੇ ਯਾਰ ਚੱਲ ਦੱਸੀ ਕਿੰਨੇ ਹੋ ਛੇਤੀ ਛੇਤੀ ਬੇਨਤੀ ਵਰ ਚਾਰ ਨੂੰ ਇੱਕ ਚੌਕਾ ਚੌਕਾ ਦੋ ਚੌਕੇ ਅੱਠ ਤਿੰਨ ਚੌਕੇ 12 4 ਚੌਕੇ 16 ਹਾਂ 40 ਤੇ 4 44 11 ਕਬੂਤਰਾਂ ਦਾ 44 ਪਰ ਆਪਾਂ ਚੱਕਰ ਕੀ ਹੈ ਨਾ ਬਈ ਦਵਾਈ ਲਾਈ ਨਹੀਂ ਕਬੂਤਰਾਂ ਨੂੰ ਬਹੁਤ ਟਾਈਮ ਹੋ ਗਿਆ ਠੀਕ ਹੈ ਤੇ ਇਸ ਕਰਕੇ ਆਪਾਂ ਪੰਜ ਪੰਜ ਬੂੰਦਾਂ ਪਾਵਾਂਗੇ ਇੱਕ ਕਬੂਤਰ ਦੀਆਂ ਵੈਸੇ 4 ਬੂੰਦਾਂ ਇੱਕ ਕਬੂਤਰ ਨੂੰ ਵੱਡੇ ਕਬੂਤਰ ਨੂੰ ਠੀਕ ਹੈ 4 ਬੂੰਦਾਂ ਚਾਹੀਦੀਆਂ ਇਹਦੀਆਂ ਫੋਨ ਆਈ ਜਾਂਦਾ ਓਏ ਚਾ ਰੁਕ ਕੇ ਚੱਕਾਂ ਕੋਈ ਗੱਲ ਨਹੀਂ ਤੇ ਪਲਾਜ ਦਿੱਤਾ ਸਾਰਾ ਕੁਛ ਯਾਰ ਚੱਲ ਕੋਈ ਗੱਲ ਨਹੀਂ ਇੱਕ ਕਬੂਤਰ ਨੂੰ 4 ਬੂੰਦਾਂ ਲੱਗਦੀਆਂ ਨੋਰਮਲੀ ਇੱਕ ਕਬੂਤਰ ਨੂੰ 4 ਬੂੰਦਾਂ ਲਾਉਂਦੀਆਂ ਇਹ ਦਵਾਈ ਦੀਆਂ ਪਰ ਆਪਾਂ 5 ਲਾਵਾਂਗੇ ਕਾਰਨ ਕੀ ਹੈ ਤੁਹਾਨੂੰ ਦੱਸਿਆ ਵੀ ਦਵਾਈ ਨਹੀਂ ਲੱਗੀ ਕਬੂਤਰ ਨੂੰ ਬਹੁਤ ਟਾਈਮ ਹੋ ਗਿਆ ਥੋੜ੍ਹੀ ਜਿਹੀ ਆਪਾਂ ਤੇਜ਼ ਕਰਕੇ ਲਾਵਾਂਗੇ ਅਤੇ ਬਾਕੀ ਕੋਈ ਜ਼ਿਆਦਾ ਇਹ ਧੱਕਾ ਨਹੀਂ ਕਰਦੀ ਦਵਾਈ ਕਬੂਤਰਾਂ ਨਾਲ ਨੋਰਮਲ ਦਵਾਈ ਹੈ ਲੈ ਮੁੰਡਾ ਹੁਣ ਬੂੰਦਾ ਗਿਣੀ ਚੱਲੀ ਨਿਗਾਹ ਨਾਲ ਠੀਕ ਹੈ ਕਿ ਸਾਰਾ ਕੰਮ ਹੋ ਜੇ 1 2 3 4 5 6 7 8 9 10 ਲਓ ਇਹ ਹੋ ਗਿਆ 11 ਕਬੂਤਰਾਂ ਦੀ ਦਵਾਈ ਹੋਈ ਡਾਟਾ ਕਿਤੇ ਗਿਆ ਮੁੰਡਿਆਂ ਦਾ ਘੋਲ ਦੇ ਹੋ ਬਈ ਅਤੇ ਵੈਸੇ ਬਈ ਦਵਾਈਆਂ ਬਹੁਤ ਆਉਂਦੀਆਂ ਹੈਗੀਆਂ ਇਹੋ ਜਿਹੀ ਪਿਛਲੀ ਵਾਰੀ ਤਾਂ ਆਪਾਂ ਖੰਡ 'ਚ ਲਾਈ ਸੀ ਨਾ ਉਹ ਖੰਡ 'ਚ ਲਾਈ ਸੀ ਪਿਛਲੀ ਵਾਰੀ ਅੱਜ ਆਪਾਂ ਗੁੜ ਪਹਿਲਾਂ ਦੇ ਤਾ ਫਿਰ ਕਬੂਤਰਾਂ ਨੂੰ ਮੰਨ ਕੇ ਚੱਲ ਇੱਕ ਤਾਂ ਇਹ ਹੋ ਗਈ ਪੈਪਰਾਜੀਨ ਇੱਕ ਹੋ ਗਈ ਆਪਣੀ ਡਾਊਂਟਰ ਪਲੱਸ ਉਹ ਸਭ ਤੋਂ ਤੇਜ਼ ਹੁੰਦੀ ਹੈ ਗੋਲੀ ਹੁੰਦੀ ਹੈ ਡਾਊਂਟਰ ਪਲੱਸ ਦੀ ਉਹ ਵੀ ਪਈ ਹੋਊਗੀ ਤੁਹਾਨੂੰ ਦਿਖਾ ਦੂੰਗਾ ਕੋਈ ਚੱਕਰ ਨਹੀਂ ਵੱਡੇ ਕਬੂਤਰਾਂ ਜਦੋਂ ਆਪਾਂ ਦਵਾਈ ਲਈ ਉਦੋਂ ਡਾਊਂਟਰ ਪਲੱਸ ਲਾਵਾਂਗੇ ਅਤੇ ਹੋਰ ਆਉਂਦੀਆਂ ਕਾਫੀ ਐਲਬੋ ਮਾਰ ਵੀ ਲੱਗ ਜਾਂਦੀ ਹੈ ਜਿਵੇਂ ਠੀਕ ਹੈ ਹਾਈ ਟੈਕ ਇਹ ਵੀ ਲੱਗ ਜਾਂਦੀ ਹੈ ਈਜ਼ੀ ਪੈਟ ਗੋਲੀ ਹੁੰਦੀ ਕੁੱਤਿਆਂ ਵਾਲੀ ਉਹ ਵੀ ਲੱਗ ਜਾਂਦੀ ਹੈ ਅਤੇ ਸਭ ਤੋਂ ਟੌਪ 'ਤੇ ਹੈਗੀਆਂ ਜੀ ਬਾਹਰੋਂ ਇੰਪੋਰਟ ਹੁੰਦੀਆਂ ਜਿਹੜੀਆਂ ਇੱਕ ਤਾਂ ਮੈਡੀਬੋਮ ਅਤੇ ਇੱਕ ਵਾਰਮ ਆਊਟ ਇਹ ਦੋ ਗੋਲੀਆਂ ਹੁੰਦੀਆਂ ਇੱਕ ਤਾਂ ਮੈਡੀਵਾਰਮ ਅਤੇ ਇੱਕ ਵਾਰਮ ਆਊਟ ਉਹ ਸਭ ਤੋਂ ਟੌਪ ਦੀਆਂ ਹੁੰਦੀਆਂ ਹੈਗਾ ਉਹ ਸਪੈਸ਼ਲੀ ਕਬੂਤਰਾਂ ਵਾਸਤੇ ਹੀ ਬਣੀਆਂ ਹੁੰਦੀਆਂ ਹੈਗਾ ਇੱਕ ਮਤਲਬ ਪਿਲਸ ਆਉਂਦੀਆਂ ਗੋਲੀਆਂ ਆਉਂਦੀਆਂ ਇੱਕ ਗੋਲੀ ਇੱਕ ਕਬੂਤਰ ਨੂੰ ਦਿੱਤੀ ਜਾਂਦੀ ਹੈ ਉਹਦੀ ਉਹ ਬਈ ਥੋੜ੍ਹਾ ਜਿਹਾ ਹਾਈ ਲੈਵਲ ਦਾ ਕੰਮ ਹੁੰਦਾ ਉਹ ਮੈਨੂੰ ਲੱਗਦਾ 2,000-2,500 ਦੀ ਇੱਕ ਡੱਬੀ ਆਉਂਦੀ ਹੈ 100 ਗੋਲੀਆਂ ਦੀ ਤਾਂ ਇੰਨੇ ਵਾਲੇ ਅਸੀਂ ਹੈ ਨਹੀਂ ਸਿੱਧੀ ਜੀ ਗੱਲ ਅਸੀਂ ਇੰਨਾ ਖਰਚਾ ਅਫੋਰਡ ਨਹੀਂ ਕਰ ਸਕਦੇ ਜਿੰਨੇ ਕਾਲੀ ਅਸੀਂ ਹੈਗੇ ਹਾਂ 40 ਰੁਪਈਆਂ ਦੀ ਆਉਂਦੀ ਹੈ ਇਹਦੇ ਨਾਲ ਵੀ ਕੰਮ ਚੱਲ ਜਾਂਦਾ ਬਈ ਹੈ ਨਾ ਤਾਂ ਕਰਕੇ ਅਸੀਂ ਤਾਂ ਇਹੀ ਲਾਉਂਦੇ ਹੈਗੇ ਅਤੇ ਉਹ ਜਿਹੜੀਆਂ ਦੂਜੀਆਂ ਗੋਲੀਆਂ ਹੁੰਦੀਆਂ ਮੈਡੀਵਾਰਮ ਅਤੇ ਵਾਰਮ ਆਊਟ ਹੁੰਦੀਆਂ ਸਪੈਸ਼ਲੀ ਉਹ ਅਸੀਂ ਨਹੀਂ ਲਿਆ ਸਕਦੇ ਜੀ ਨੰਗ ਬਲੰਗ ਅਸੀਂ ਗਰੀਬ ਬੰਦੇ ਸਿੱਧੀ ਗੱਲ ਹੈ ਜਿੰਨੇ ਕਾਲੇ ਹੈਗੇ ਆ ਉਨਾ ਕਰਦੇ ਹਾਂ ਲਓ ਵੀ ਫੋਨ ਆ ਗਿਆ ਸ਼ਕਤੀਮਾਨ ਨੂੰ ਵੀ ਦਵਾਈ ਰੈਡੀ ਹੈ ਬਾਬਿਓ ਠੀਕ ਹੈ ਆਹ ਫੜ ਮੁੰਡਿਆ ਅਤੇ ਹੁਣ ਅਸੀਂ ਕੱਢ ਲਏ ਕਬੂਤਰ ਬਈ ਠੀਕ ਹੈ ਵੀਰੋ ਕਬੂਤਰ ਪਾਲ ਕੇ ਕਿਹੜਾ ਪਿੰਜਰੇ 'ਚ ਫਿਰ ਦਿਖਾਉਣੇ ਆ ਤੁਹਾਨੂੰ 11 ਕਬੂਤਰ ਆ ਸਾਰੇ ਇੱਧਰ 10 ਹੈ ਕਬੂਤਰ ਹੈ ਇੱਕ ਉੱਧਰ ਹੈਗਾ ਇੱਧਰ ਕਬੂਤਰ ਵਾਲੇ ਗੁੱਡੇ 'ਚ ਹੈ कबूतर लग्या नी पर लग्या था ओए करता ही ना काम चलो यार लाओ हम दवाई कितना टाइम हो गया लाओ लाओ मेरे वीरो कबूतर चेक कर लेने ਕਬੂਤਰ ਭੁੱਖੇ ਪੇਟ ਹੋਣ ਸਾਰੇ ਠੀਕ ਹੈ ਦਾਣੇ ਨਾ ਹੋਣ ਕਬੂਤਰਾਂ ਅੰਦਰ 20 ਕਿੰਨੇ ਆ ਨਹੀਂ ਇਹਦੇ ਕਰਦੇ 20 ਐਮਐਲ ਮੇਰੇ ਵੀ ਚੈੱਕ ਕਰੋ ਚਲ ਨਸ਼ੇ ਦੀ ਛੇਤੀ ਲਾ ਦੀ ਆਪਾਂ ਠੀਕ ਹੈ ਤੇ ਫਿਰ ਜੇ ਮਲੱਪ ਨਿਕਲੇ ਮਲੱਪ ਤਾਂ ਵੈਸੇ ਨਿਕਲਣੇ ਚਾਹੀਦੇ ਕਬੂਤਰਾਂ ਅੰਦਰ ਕਿਉਂ ਕਾਫੀ ਟਾਈਮ ਹੋ ਗਿਆ ਸੀ ਦਵਾਈ ਨਹੀਂ ਲਾਈ ਸੀ ਤੇ ਜਦੋਂ ਮਲੱਪ ਨਿਕਲੇ ਤੇ ਇੱਕ ਮਿੰਟ ਉਦੋਂ ਵੀ ਕਰਾਂਗੇ ਫਿਰ ਸੋਚ ਛੱਡੇ ਜਾਲਾ ਇੱਧਰ ਕਰਾਂ ਵੀ ਭੁੱਖੇ ਪੇਟ ਲਾਉਣ ਦਾ ਕਾਰਨ ਬਈ ਕੀ ਹੁੰਦਾ ਹੈਗਾ ਠੀਕ ਹੈ ਊਂ ਦਾਣਿਆਂ ਨਾਲ ਕੋਈ ਰੌਲਾ ਨਹੀਂ ਇਹ ਦਵਾਈ ਦਾ ਠੀਕ ਹੈ ਅਤੇ ਮਲੱਪ ਤਾਂ ਨਿਕਲ ਹੀ ਜਾਣੇ ਹੁੰਦੇ ਹੈਗੇ ਪਰ ਭੁੱਖੇ ਪੇਟ ਲਾਉਣ ਦਾ ਕਾਰਨ ਇਹ ਹੁੰਦਾ ਵੀ ਕਬੂਤਰ ਗਲੱਛੇ ਨਾ ਅੱਛਾ ਜੇ ਕਬੂਤਰ ਅੰਦਰ ਦਾਣੇ ਹੋਣਗੇ ਇਹ ਦਵਾਈ ਹੁੰਦੀ ਹੈ ਤੇਜ਼ ਠੀਕ ਹੈ
ਕਬੂਤਰ ਅੰਦਰੋਂ ਮਤਲਬ ਇਹ ਦਵਾਈ ਦਾ ਮੰਨਦਾ ਹੈ ਨਾ, ਤਲਖੀ ਮੰਨਦਾ, ਅਲਕਤ ਮੰਨਦਾ ਹੈਗਾ। ਕਬੂਤਰ ਸਣੇ ਦਵਾਈ ਤੇ ਸਣੇ ਦਾਣੇ ਬਾਹਰ ਕੱਢ ਦਿੰਦਾ। ਖਰ ਆਪਣੇ ਕਬੂਤਰ ਜਮਾਂ ਸਾਫ ਤਾਂ ਹੈ ਨਹੀਂ, ਤੁਹਾਨੂੰ ਸਹੀ ਦੱਸਦਾ, ਇੱਕ ਇੱਕ ਦੋ ਦੋ ਦਾਣੇ ਹੈਗੇ ਇਹਨਾਂ ਅੰਦਰ, ਤੇ ਕੋਈ ਪਤਾ ਨਹੀਂ ਗਲੱਚ ਦੇਣ ਤਾਂ ਗਲੱਚ ਵੀ ਦੇਣ, ਕੋਈ ਵੱਡੀ ਗੱਲ ਨਹੀਂ, ਤੇ ਨਿਗਾਹ 'ਤੇ ਬੈਠਾਂਗੇ ਕੋਲ ਹੀ। ਜਿਹੜੇ ਜਿਹੜੇ ਨੇ ਗਲੱਛੀ ਉਹਨੂੰ ਨਾਲ ਦੀ ਨਾਲ ਹੋਰ ਦਵਾਈ ਦੇ ਦਿਆਂਗੇ, ਉੱਨੀ ਉੱਨੀ ਜਿੰਨੀ ਜਿੰਨੀ ਗਲੱਛੀ ਹੋਈ। ਨਹੀਂ ਦੇਣੀ ਦਵਾਈ, ਕੀ ਰੌਲਾ ਇਹਨਾਂ ਨੂੰ, ਲੈਣਗੇ ਦਵਾਈ ਤਾਂ ਭੱਜੇ ਫਿਰਨਗੇ। ਲੈ ਦੋਵਾਂ ਨੂੰ ਲਾਤੀ, ਅਤੇ ਮੈਂ ਤਾਂ ਕਹਿੰਦਾ ਲਾ ਲਈ ਹੈ ਨਾ ਕਰਾਂ ਸਾਰੇ ਕਬੂਤਰ ਨੂੰ, ਵੀਡੀਓ ਜ਼ਿਆਦਾ ਲੰਬੀ ਹੋਈ ਜਾਂਦੀ ਹੈਗੀ, ਫਿਰ ਕਰਦਾ ਸ਼ੇਅਰ ਦੱਸਦਾ। ਮੇਰੇ ਵੀਰੋ ਲਾਤੀ ਸਾਰੇ ਕਬੂਤਰਾਂ ਨੂੰ ਦਵਾਈ, ਅਤੇ ਲੈ ਮਾੜਾ ਕੈਮਰਾਮੈਨ ਜੀ ਨੇੜੇ ਤੋਂ ਦਿਖਾ ਦੇ ਕਬੂਤਰ ਆਪਾਂ। ਲਓ ਜੀ ਕਰੋ ਚੈੱਕ, ਸ਼ਹਿਰ ਵਿੱਚ ਫੋਨ ਆਈ ਜਾਂਦਾ ਸੀ, ਵੀਡੀਓ ਦੇ ਚੱਕਰਾਂ 'ਚ ਫੋਨ ਨਹੀਂ ਚੱਕਿਆ ਗਿਆ, ਅਤੇ ਚੱਲ ਕੋਈ ਗੱਲ ਨਹੀਂ ਬਾਈ, ਕਰ ਲਾਂਗੇ ਹਿਸਾਬ 'ਚ ਬਾਅਦ 'ਚ ਜੀ। ਇਹ ਕਬੂਤਰ ਸੀ 11 ਅਤੇ ਲਾ ਤੀ ਇਹਨਾਂ ਨੂੰ, ਠੀਕ ਹੈ। ਅਤੇ ਬਸ ਇੱਕ ਦੋ ਗੱਲਾਂ ਹੁੰਦੀਆਂ ਬਾਈ ਮੇਨ ਧਿਆਨ ਰੱਖਣ ਵਾਲੀਆਂ ਯਾਰ, ਉਹ ਤੁਹਾਨੂੰ ਦੱਸ ਦਿੰਦੇ ਅਸੀਂ। ਅਤੇ ਬਾਕੀ ਇੱਧਰ ਪਹੁੰਚੇ ਹੋਏ ਆ ਮੁੰਡੇ ਸੁਖਜਿੰਦਰ ਬਾਈ ਜੀ ਪਿਓਰੀ ਤੋਂ, ਅਤੇ ਸ਼ੋਭਦੀਪ ਜੀ, ਠੀਕ ਹੈ ਕਿ ਨਹੀਂ। ਇਹਨਾਂ ਨੂੰ ਅਸੀਂ ਪੈਸੇ ਛੱਡਿਆ, ਮੈਂ ਕਿਹਾ ਆਓ ਬਾਈ ਯਾਰ ਹੈਲਪ ਕਰਾਓ, ਇਕੱਲੇ ਤੋਂ ਹਿਸਾਬ 'ਚ ਨਹੀਂ ਆਉਂਦਾ। ਇੱਧਰ ਲਖਣ ਬੈਠਾ ਹੋਇਆ, ਜਗਦੀਪ ਬੈਠਾ ਹੋਇਆ, ਅਤੇ ਬਾਕੀ ਜਿਹੜੀ ਟੀਮ ਰਹੀ ਉਹ ਵੀ ਆਜੋ ਹੌਲੀ ਹੌਲੀ। ਅਤੇ ਕੈਮਰਾ ਸਾਹਮਣੇਗਾ ਬਾਈ, ਤੂੰ ਇੱਧਰ ਆਇਆ ਉੱਠ ਕੇ, ਮੈਨੂੰ ਬਹਿ ਜਾਂਦੇ ਇੱਥੇ, ਤੂੰ ਬਹਿ ਜਾ ਕੰਬੇ, ਕੰਬੇ 'ਤੇ ਬੈਠਣਾ ਪਸੰਦ ਕਰਦਾ। ਲਓ ਬਾਬਿਓ, ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਦਵਾਈ ਲੱਗੀ ਪਈ ਨੂੰ, ਤੇ ਮੈਨੂੰ ਲੱਗਦਾ ਯਾਰ ਮਲੱਪ ਹਾਲੇ ਤੱਕ ਇੱਕ ਨੇ ਵੀ ਨਹੀਂ ਕੱਢੇ ਗਏ। ਹਾਂ ਨਹੀਂ ਕੱਢੇ ਬਈ ਕਬੂਤਰ ਨੇ, ਕਿਸੇ ਨੇ ਹਜੇ ਮਲੱਪ ਨਹੀਂ ਕੱਢੇ ਗਏ। ਬਿੱਠਾ ਬੂਟਾ ਤਾਂ ਸਾਰੇ ਮਰ ਜਾਂਦੇ, ਸਾਰੇ ਚੱਲ ਪਏ ਸੀਗੇ, ਪਰ ਮਲੱਪ ਨਹੀਂ ਕੱਢੇ ਹਜੇ ਤੱਕ ਕਿਸੇ ਕਬੂਤਰ ਨੇ ਵੀ, ਮਲੱਪ ਹਜੇ ਤੱਕ ਤਾਂ ਕਿਸੇ ਨੇ ਕੱਢੇ ਨਹੀਂ ਮੈਨੂੰ ਲੱਗਦਾ। ਅਤੇ ਜੇ ਕੱਢੇ ਕੁੱਢੇ ਤਾਂ ਫਿਰ ਹੈ ਨਾ ਕਰਾਂਗੇ ਸ਼ੇਅਰ ਤੁਹਾਡੇ ਨਾਲ। ਮੈਂ ਕਿਹਾ ਇੱਧਰ ਕੰਮ ਚੱਲੀ ਜਾਂਦਾ ਗਾ ਆਪਣਾ, ਠੀਕ ਹੈ, ਇਹਦੀ ਇੱਕ ਅਲੱਗ ਵੀਡੀਓ ਸ਼ੂਟ ਕਰੀ ਜਾਂਦੇ ਆਪਾਂ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਹਾਂਜੀ ਬਾਬਿਓ, ਬਸ ਇਹਨਾਂ ਨੂੰ ਹੁਣ ਛੱਡਦੇ ਅੰਦਰ ਆਪਾਂ, ਕਾਫੀ ਟਾਈਮ ਹੋ ਗਿਆ ਯਾਰ। 11:30 ਵਜੇ ਦਵਾਈ ਲਾਈ ਸੀ ਮੈਨੂੰ ਲੱਗਦਾ, ਕਿੰਨੇ ਵਜੇ, 11:30 ਵਜੇ ਲਾਈ ਸੀ ਜਗਦੀਪ ਕਿ 12 ਵਜੇ, ਸ਼ਾਇਦ 11:30-12 ਵਜੇ ਦਵਾਈ ਲਾਈ ਸੀ ਵੀ ਇਹਨਾਂ ਨੂੰ। ਅਤੇ ਵਰੀ ਸਾਰੇ ਕਬੂਤਰ ਗਏ ਆ, ਠੀਕ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਆਹ ਦੇਖੋ ਸਾਰੇ ਕਬੂਤਰ ਚਲਾਈ ਗਏ ਆ, ਰੁਕੇ ਨਹੀਂ ਕੋਈ ਵੀ ਕਬੂਤਰ, ਉਹ ਦੇਖੋ ਬਿੱਠਾ ਸਾਰੇ ਕਬੂਤਰ ਨੇ ਮਾਰ ਗਏ ਇਹਨਾਂ। ਅਤੇ ਪਰ ਹੁਣ ਪਤਾ ਨਹੀਂ ਹੈ ਨਾ ਵੀ ਕੀ ਕਾਰਨ ਆ ਬਈ, ਰੱਬ ਜਾਣੇ ਮਲੱਪ ਕਿਉਂ ਨਹੀਂ ਨਿਕਲੇ ਇਹਨਾਂ ਅੰਦਰੋਂ, ਜਾਂ ਤਾਂ ਹੈ ਨਹੀਂ ਸੀਗੇ ਯਾਰ, ਠੀਕ ਹੈ, ਜਾਂ ਕੋਈ ਦਵਾਈ ਦਾ ਚੱਕਰ ਚੁੱਕਰ ਬਣ ਗਿਆ, ਕੁਛ ਕਹਿ ਨਹੀਂ ਸਕਦੇ ਯਾਰ ਕੀ ਗੱਲਬਾਤ ਹੈ। ਇੱਧਰ ਆਇਓ ਕੈਮਰਾਮੈਨ ਜੀ ਉੱਠ ਕੇ, ਇੱਕ ਮਿੰਟ ਵੀਡੀਓ ਦਾ ਐਂਡ ਕਰਕੇ ਫਿਰ ਖੇਤ ਚੱਲਾਂਗੇ ਨੀਰਾ ਲੈਣ, ਥੱਕੇ ਪਏ ਯਾਰ ਇੱਕ ਹੈ ਨਾ। ਅਤੇ ਬਾਕੀ ਵੀ ਇਸ ਦਵਾਈ ਨਾਲ ਹੀ ਮਲੱਪ ਕੱਢਦੇ ਰਹੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਅਤੇ ਪਰ ਹੁਣ ਨਹੀਂ ਪਤਾ ਯਾਰ ਵੀ ਕੀ ਕਰਨਾ, ਕਿਉਂ ਨਹੀਂ ਨਿਕਲੇ ਮਲੱਪ, ਠੀਕ ਹੈ ਕਿ ਨਹੀਂ। ਅਤੇ ਇਹਦੇ ਨਾਲ ਵੀ ਕੱਢੇ ਹੋਏ ਆ ਸਾਰੀਆਂ ਦਵਾਈਆਂ, ਲਾ ਲਾ ਵੇਖਣ, ਡਾਂਟਰ ਪਲੱਸ ਵੀ ਲਾਈਏ, ਚਲੋ ਡਾਂਟਰ ਪਲੱਸ ਤਾਂ ਬਹੁਤ ਵਧੀਆ ਗੋਲੀ ਹੈ, ਸਹੀ ਦੱਸਾਂ ਡਾਂਟਰ ਪਲੱਸ ਤੋਂ ਰਿਜ਼ਲਟ ਜ਼ਿਆਦਾ ਚੰਗਾ ਡਾਂਟਰ ਪਲੱਸ ਦਾ। ਪਰ ਕਾਰਨ ਕੀ ਆ, ਡਾਂਟਰ ਪਲੱਸ ਕਿਉਂ ਨਹੀਂ ਲਾਈ ਮੈਂ, ਥੋੜ੍ਹਾ ਜਿਹਾ ਨੇੜੇ ਆਇਆ ਮਤਲਬ ਵੀ ਵਾਜ ਵੂਜ ਨਾ ਜ਼ਿਆਦਾ ਆਉਂਦੀ ਹੈ ਨਾ ਉੱਧਰ ਪਾਸੇ, ਸਹੀ ਹੈ। ਅਤੇ ਡਾਂਟਰ ਪਲੱਸ ਆਪਾਂ ਤਾਂ ਹੀ ਨਹੀਂ ਲਾਈ ਯਾਰ, ਆਪਾਂ ਨੂੰ ਐਂ ਸੀ ਵੀ ਉੱਡਣ ਵਾਲੇ ਕਬੂਤਰ ਆ ਬਾਈ ਹੈ ਨਾ, ਮੁੜ ਕੇ ਰੈਸਟ ਜ਼ਿਆਦਾ ਭਾਲਦੇ, ਗੋਲੀ ਹੁੰਦੀ ਹੈ ਤੇਜ਼, ਉਹ ਥੋੜ੍ਹੀ ਵੱਧ ਘੱਟ ਲੱਗ ਜੇ ਨਾ, ਮੁੜ ਕੇ ਕਬੂਤਰ ਡਿੱਕ 'ਚ ਆ ਜਾਂਦੇ ਆ, ਠੀਕ ਹੈ ਕਿ ਨਹੀਂ, ਕਬੂਤਰ ਪਾਸੇ ਬੈਠਣ ਲੱਗ ਜਾਂਦੇ, ਸਹੀ ਦੱਸਦਾ ਤੁਹਾਨੂੰ ਮੈਂ, ਤੇਜ਼ ਹੁੰਦੇ ਕਬੂਤਰਾਂ ਨਾਲ ਧੱਕਾ ਕਰ ਜਾਂਦੀ ਆ, ਆਪਾਂ ਤਾਂ ਹੀ ਨਹੀਂ ਲਾਈ ਉਹ। ਬਾਕੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਕਬੂਤਰ ਤੰਦਰੁਸਤ ਹੈ, ਮਲੱਪ ਨਹੀਂ ਨਿਕਲੀ, ਕਿੱਡੀ ਗੱਲ ਹੈ, ਕਬੂਤਰ ਆਪਣੇ ਸਾਰੇ ਫਿੱਟ ਆ, ਓਕੇ ਰਿਪੋਰਟ ਹੈ। ਅਤੇ 15 ਕੁ ਦਿਨਾਂ ਬਾਅਦ ਇੱਕ ਵਾਰੀ ਫਿਰ ਦਵਾਈ ਲਾਵਾਂਗੇ, ਹੁਣ ਇਹਨੂੰ ਕਿਹੜਾ ਕੱਢ ਕੇ ਡਾਉਣੇ ਡੁਣੇ 15-20 ਦਿਨ, ਉਦੋਂ ਬਾਅਦ ਜੇ ਕੋਈ ਲੱਛਣ ਦਿਸੇ ਕਿਹੜਾ ਡਾ ਕੇ ਦੇਣੇ ਇਹਨਾਂ ਨੂੰ, ਅਤੇ ਜੇ ਕੋਈ ਲੱਛਣ ਹੋਏ ਮਲੱਪਾਂ ਵਾਲੇ ਤਾਂ ਆਪਾਂ ਇੱਕ ਵਾਰੀ ਹੋਰ ਇਹਨਾਂ ਦੀ ਡੀਵਾਰਮਿੰਗ ਕਰਾਂਗੇ, ਠੀਕ ਹੈ, ਕੋਈ ਹੋਰ ਮੈਡੀਸਨ ਨਾਲ ਕਰਾਂਗੇ। ਜਾਂ ਐਂ ਨਹੀਂ ਪਤਾ ਰੇ ਪਿਛਲੇ ਸਾਲ ਲਿਆਂਦੀ ਸੀਗੀ ਯਾਰ, ਕੋਈ ਤਾਂ ਕਾਰਨ ਬਣ ਗਿਆ ਹੋਵੇ, ਠੀਕ ਹੈ, ਪਰ ਹਜੇ ਘੱਟ ਗਿਆ ਹੋਵੇ। ਹਾਂ ਪਰ ਹਜੇ ਐਕਸਪਾਇਰੀ ਡੇਟ ਤਾਂ ਹਜੇ ਦੀ ਵੀ ਚੈੱਕ ਕੀਤਾ, ਬਹੁਤ ਅੱਗੇ ਪਈ ਹੈ, 2024 ਤੱਕ ਪਈ ਹੈ, ਜ਼ਿਆਦਾ ਕੋਈ ਫਰਕ ਪੈ ਗਿਆ। ਪਰ ਬਾਕੀ ਆਹ ਦਵਾਈ ਕੱਢਦੇ ਰਹੇ ਅਸੀਂ, ਇਹਦੇ 'ਚ ਲਾਇਕ ਨਿਕਲ ਜਾਂਦੇ ਸੀ 4-4 ਬੂੰਦੇ, ਹੁਣ ਤਾਂ ਲੱਗ ਗਏ 5-5 ਸੀ, ਨਵੀਂ ਸੀਸੀ ਲਿਆਵਾਂਗੇ, ਤਾਂ ਨਵੀਂ ਸੀਸੀ ਲਿਆਵਾਂਗੇ, ਨਹੀਂ ਕੋਈ ਹੋਰ ਦਵਾਈ ਲਿਆਵਾਂਗੇ, ਕੋਈ ਚੱਕਰ ਨਹੀਂ। ਅਤੇ ਬਾਕੀ ਭਰਾ ਹਨਾ ਐਵੇਂ ਕੋਈ ਆਪਦੇ ਗਿਆਨ ਨਾ ਦੇਣ ਲੱਗ ਜਾਵੇ ਵਿੱਚ, ਠੀਕ ਹੈ, ਸਾਰਾ ਕੁਝ ਹੀ ਪਤਾ ਬਈ, ਠੀਕ ਹੈ, ਸਾਰਾ ਇੱਕ ਹਿਸਾਬ 'ਤੇ ਵੀ ਜਦੋਂ ਦੀ ਸੁਰ ਸੰਭਲੀ ਇਹਨਾਂ 'ਚ ਹੀ ਪਏ ਹੈ, ਠੀਕ ਹੈ, ਮੈਨੂੰ ਲੱਗਦਾ 9-10 ਸਾਲ ਹੋ ਗਏ ਹੋਣਗੇ, ਸਾਰਾ ਕੁਝ ਹੀ ਕਰ ਦੇਗਾ, ਸਾਰੇ ਤਜਰਬੇ ਅਜਮਾਏ ਹੈਗੇ। ਹੁਣ ਕਈ ਭਰਾ ਵਿੱਚ ਮੈਸੇਜ ਕਰੀ ਜਾਣਗੇ, ਕੋਈ ਆਖਣਗੇ ਦੇਖੀ, ਚਲੋ ਤੁਹਾਨੂੰ ਪਹਿਲਾਂ ਦੱਸਣਾ ਵੀ ਦਵਾਈ ਲਾਏ ਕਬੂਤਰ ਧੁੱਪੇ ਪਾਉਣੇ ਸੀ, ਕਈ ਆਖਣਗੇ ਧੁੱਪ ਦਾ ਕੋਈ ਚੱਕਰ ਨਹੀਂ ਹੁੰਦਾ ਬਈ, ਛਾਵੇਂ ਵੀ ਕੱਢ ਦਿੰਦੇ ਆ, ਧੁੱਪੇ ਵੀ ਕੱਢ ਦਿੰਦੇ ਆ, ਉਹ ਗੱਲਾਂ 'ਚ ਨਾ ਆਇਆ ਕਰੋ, ਠੀਕ ਹੈ।
ਬਸ ਉਹ ਕਹਿ ਹੁਣ ਨੂੰ ਕਰ ਦਿੰਦੇ ਅੰਦਰ ਕਿਸੇ ਨੇ ਨਹੀਂ ਕੱਢੇ ਬਲੱਪ ਇੱਕ ਸਿੰਗਲ ਕਬੂਤਰ ਨੇ ਵੀ ਨਹੀਂ ਕੱਢੇ ਵੈਸੇ ਸਹੀ ਦੱਸੀ ਚਲੋ ਕੋਈ ਨਾ ਗੜਬੜ ਤਾਂ ਲੱਗ ਰਹੀ ਹੈ ਮੈਨੂੰ ਵੀ ਚੱਲ ਕੋਈ ਨਾ ਕਿਰਨ ਨੂੰ ਕੱਢ ਕੇ ਡਾਂਗਾਂ ਪਾਵਾਂਗੇ ਅਤੇ ਉਦੋਂ ਬਾਅਦ ਦੇਣੇ ਆ ਬਈ ਕੀ ਬਣਦਾ ਹੈਗਾ ਅਤੇ ਬਸ ਕਰ ਦਿੰਦੇ ਹਾਂ ਨਾ ਵੀਡੀਓ ਦਾ ਐਂਡ ਮੇਨ ਤਾਂ ਆਹੀ ਸੀਗਾ ਕੰਮ ਆਪਣਾ ਮੈਨੂੰ ਇਸ ਨੂੰ ਦਿਖਾ ਦਿੰਦਾ ਉਹਨਾਂ ਵਿੱਚ ਕੁਛ ਆਖਣਗੇ ਹੁਣ ਬਈ ਤੇ ਤੂੰ ਸਹੀ ਦਵਾਈ ਨਹੀਂ ਲੱਗੀ ਦੇਖੀ ਚੱਲੋ ਕਮੈਂਟ ਆਉਣਗੇ ਬਈ ਤੂੰ ਸਹੀ ਦਵਾਈ ਨਹੀਂ ਲਾਈ ਕੁਛ ਆਖਣਗੇ ਬਈ ਤੂੰ ਧੁੱਪੇ ਪਾਉਣੇ ਸੀ ਲਾ ਕੇ ਸਾਰੀਆਂ ਆਪਦੀਆਂ ਪਿਆਰਿਆਂ ਦੇਣਗੇ ਹੈ ਨਾ ਅਤੇ ਭਰਾ ਉਹ ਸਾਰਾ ਕੁਛ ਹੀ ਪਤਾ ਇਹੋ ਜਿਹੀ ਕੋਈ ਗੱਲ ਨਹੀਂ ਅਤੇ ਬਸ ਕੋਈ ਨਾ ਹੁਣ ਕਬੂਤਰਾਂ ਦੇ ਲਾਵਾਂਗੇ ਆਪਾਂ ਦਵਾਈ ਉਦੋਂ ਕੋਈ ਹੋਰ ਦਵਾਈ ਲਾ ਕੇ ਦੇਖਾਂਗੇ ਬਦਲ ਕੇ ਜਾਂ ਆਹੀ ਸੀਸੀ ਨਵੀਂ ਲਿਆਵਾਂਗੇ ਆਪਾਂ ਦੂਰੀ ਯਾਰ ਠੀਕ ਹੈ ਇਹ ਵਾਲੀ ਅਤੇ ਕਬੂਤਰਾਂ ਦੇ ਅਤੇ ਬੱਚਿਆਂ ਦੇ ਲਾਵਾਂਗੇ ਉਹਨਾਂ ਦੇ ਦੇਖਦੇ ਹਾਂ ਨਿਕਲਦੇ ਆ ਕਿ ਨਹੀਂ ਚਲੋ ਠੀਕ ਆ ਬਾਈ ਬਸ ਇਹਨਾਂ ਨੂੰ ਮੈਂ ਤਾੜ ਦਿਨ ਅੰਦਰ ਤੇ ਜਾ ਕੇ ਖੇਤ ਜਾਣਾ ਨੀਰਾਂ ਨੂੰ ਵੱਢ ਕੇ ਲਾਉਣਾ ਅਤੇ ਬਾਏ ਬਾਏ ਸਾਰੇ ਵੀਰਾਂ ਨੂੰ ਫਿਰ ਮਿਲਦੇ ਕਿਸੇ ਨਵੀਂ ਵੀਡੀਓ ਨਾਲ ਲਓ ਮੇਰੇ ਵੀਰੋ ਹੋ ਗਿਆ ਮਹੂਰਤ ਇੱਕ ਮਲੱਪ ਕੱਢਿਆ ਸੀ ਕਬੂਤਰਾਂ ਨੇ ਬਈ ਸਾਡਾ ਧਿਆਨ ਹੈ ਨਹੀਂ ਸੀਗਾ ਦੇਖੋ ਹੁਣ ਜੂਮ ਕਰਕੇ ਦਿਖਾਉਣਾ ਤੁਹਾਨੂੰ ਆਹ ਪਿਆ ਕਬੂਤਰ ਅੰਦਰ ਪਾਈ ਜਾਂਦਾ ਸੀ ਪਿੰਜਰੇ 'ਚ ਮੈਂ ਸਾਰੇ ਅਤੇ ਨਿਗਾਹ ਪਈ ਮੇਰੀ ਹੈ ਨਾ ਜਾਂ ਬਰੀਕ ਬਰੀਕ ਹੋਰ ਵੀ ਹੋ ਸਕਦੇ ਆ ਮਾੜੇ ਮੋਟੇ ਯਾਰ ਅਸੀਂ ਧਿਆਨ ਧੂਨ ਦਿੱਤਾ ਮੈਂ ਤੁਹਾਨੂੰ ਕਹਿ ਦਈਏ ਅਤੇ ਚਲੋ ਕੋਈ ਨਾ ਚੈੱਕ ਕਰੋ ਪਰ ਇਹ ਕੀ ਹੈ ਨੋਰਮਲ ਹੀ ਹੈ ਤਾਂ ਹੈ ਨਾ ਇੰਨੇ ਇੰਨੇ ਗੁੱਛੇ ਨਿਕਲ ਦਿੰਦੇ ਨਹੀਂ ਤਾਂ ਤੁਹਾਨੂੰ ਸਹੀ ਦੱਸਾਂ ਮੈਂ ਕਬੂਤਰਾਂ ਤੋਂ ਜਾਂ ਤਾਂ ਫਿਰ ਕਬੂਤਰ ਹੀ ਸੈੱਟ ਹੋਣਗੇ ਆਪਣੇ ਯਾਰ ਹੋਰ ਤਾਂ ਕੋਈ ਗੱਲ ਨਹੀਂ ਸੈੱਟ ਹੈ ਕਬੂਤਰ ਹੀ ਨਹੀਂ ਤਾਂ ਗੁੱਛੇ ਗੁੱਛੇ ਕੱਢ ਦਿੰਦੇ ਕਬੂਤਰ ਚਲੋ ਇੱਕ ਤਾਂ ਨਿਕਲਿਆ ਮਨ ਨੂੰ ਸੰਤੁਸ਼ਟੀ ਤਾਂ ਹੋਈ ਇੰਨੀ ਭਕਾਈ ਕੀਤੀ ਇੰਨੀ ਵੀਡੀਓ ਬਣਾਈ ਸਿਰਫ ਇੱਕ ਮਲੱਪ ਨਿਕਲਿਆ ਜੀ ਸਿਰਫ ਸਿੰਗਲ ਇੱਕ ਮਿੰਟ ਆ ਜਾ ਚਲੋ ਠੀਕ ਆ ਬਈ ਬਸ ਹੁਣ ਮੈਂ ਛੱਡਿਆ ਕਬੂਤਰ ਅੰਦਰ ਪਾ ਕੇ ਇਹਨਾਂ ਨੂੰ